भी कुंठ नु कुंठ कहा है शब्द हेमकुंठ, कुंठ नहीं है कुंठ है तैके नाल, ये छठे नाल है कुंठ देशा, वो कुंठ हुंदी है कुंठ दा कुंड बना लिया बर्फ दी, उधर डडे नाल हुंदी है हेम कुंड, कुंड दा मतलब छपड़ी बर्फ वाली। हां जी, कुंठ दा कुंड बना लिया इन्होंने शब्द डड्डा, कुंठ हर कुंट हो सकता है, कुंठ टैका है उसे छठा है, कुंड ने दिशा जेडी कुंड नु जाना है, चारे कुंटा भालिया कुंट आया नहीं शब्द आया जी, कुंटे शब्द उत्थे वरते है दस मिनट विच, इन्होंने कुंड कभी बना लिया उसका अर्थ, राम कौरी कीतिया इन्होंने जान के कीतिया ने, इन्होंने बाहर लेनी सी गल माया च, हेम कुंट है जी, फिर टैंक है फिर उथे, एदा की अर्थ होया जी, आ जड़ा है त्रिकुटी है इथे की है अशांति है इथे सेवा कर कितने फिरदा, नीवे पासे नहीं चले उतो थले नू, जब तो थले नू चलता ना मन नीवा हुंदा है फिर मत उची हुंदी है, हृदय चल जाता जब मन हृदय टिक जाता है हेमकुंट है, हृदय है वाकार है, असर उत्ते निरह सरंग है, हेमकुंट पर्वत है जहां सप्त सरंग, सप्त सरंग सात चोटियां नहीं है सप्त है, सप्त सात नहीं है, जे सत होती है सात शब्द होंगे सप्त है, सब सप्तमा सत द्वार दे देते सिर दे उत्ते यही सिंह निकले उत्ते, हृदय च हेमकुंड है उत्ते सिर है सत द्वारे ने दे, पंड राजता है जोग मां पंड राजे ने आए खोपड़ी च कमाया जोग सिरिंग दे बिच बैठे, जिन्ना चिर शरीर ना जुड़िया जोगी है वो कैलाश पर्वत ते नहीं कमाया, इन्हें उन्होंने कैलाश करने लगे, उन्होंने कैलाश नुआ दसिया भी आही कैलाश है इत्थे खोपड़ी, वो कैलाश नहीं है, कैलाश तो सारे कैलाश है, लाश है जी लाश ना शरीर मेरे बच्चे आओ, शरीर नु लाश नहीं कहने जी, लाश ही है वो लाश थे, ये बच्चे खोपड़ी इतने जो भी इतनी ध्यान आने कितने लाने इनू दस हजार कह लगे, इन्हों का होगा साढ़े साहे ने इथे मिलिया ना कुछ, इन्हों खोपड़ी चो मिलिया भी किसी कुछ, ये शैतान का घर है, सारे धर्म इथी ने इथी मेडिटेशन है, प्राप्ति हुई किसी कुछ, वो खोजना सी दिल, या फिर दिमाग दे विच रह के तुसी तन विचो मन खोजना सी, जे दिमाग चो खोज बैठ के खोज दे फिर तन विचो मन खोज दे, सनक सनंदन नारद बुनि देखा, नारद बुनि है नारद नहीं, इन्हों का नारद मुनि है साडा कला नारद है, नारद नारद मुनि च फर्क आ गया, इतने साडी नारदी भगत है नारदी मुनि वाली भगती नहीं, मुनि का कहे का चेल है चेला मुनि आया वो मुनि होंगे ने, नारद कला है भगत नारदी
ਸੰਕਰ ਸਨੰਦਨ ਨਾਰਦ ਮੁਨੀ ਸੇਖਾ ਸੇਖ ਵਿੱਚ ਆ ਗਏ, ਮੁਸਲਮਾਨ ਵੀ ਵਿੱਚ ਆ ਗਏ। ਤਿੰਨ ਕੀ ਤਨਵੇਂ ਮਨ ਨਹੀਂ ਪੇਖਾ, ਤਨ ਦੇ ਵਿੱਚ ਮਨ ਪੇਖਣਾ ਸੀ, ਇੱਥੇ ਬਹਿ ਗਏ ਖੋਪੜੀ ਚ ਤਾਂ ਦੇਖਿਆ ਹੀ ਨੀ ਕਿਸੇ ਨੇ, ਇੱਥੇ ਤੱਕ ਦਿਮਾਗ ਦੀ ਲੋੜ ਹੈ। ਮਨ ਦਾ ਸਥਾਨ ਹੈ ਇਹ ਜੀ, ਜੇ ਇਸ ਮਨ ਕੋ ਕੋਈ ਖੋਜੋ ਪਾਈ, ਪਹਿਲਾਂ ਮਨ ਖੋਜਣਾ, ਮਨ ਨੂੰ ਉੱਤੋਂ ਫੜ ਕੇ ਖਿੱਚ ਕੇ ਥੱਲੇ ਲਿਆਉਣਾ। ਮਨ ਨਹੀਂ ਨਾ ਕਰ ਬੜਦਾ, ਪਰਦੇਸੀ ਹੋਇਆ ਹੈ, ਹਿਰਦੇ ਚ ਲੈ ਕੇ ਜਾਣਾ। ਹਾਂ, ਘਰ ਹਿਰਦਾ ਜਾਚੇ ਘਰ। ਬਾਬਾ ਜੀ, ਕੁੰਟ ਨੂੰ ਥੋੜਾ ਕਲੀਅਰ ਕਰਨਾ ਹੋਰ। ਦਸਮ ਬਾਣੀ ਚ ਕਾਲ ਜੀ ਕੀ ਉਸਤਤ ਹੈ, ਉੱਥੇ ਇੱਕ ਪੰਕਤੀ ਹੈ, ਜੋ ਕਹੂੰ ਕਾਲ ਤੇ ਭਾਜ ਕੇ ਬਾਚੀਅਤ, ਤੋ ਕਹਿ ਕੁੰਟ ਕਹੋ ਭੱਜ ਜਾਈਏ। ਦੱਸ ਕਿਹੜੀ ਦਿਸ਼ਾ ਨੂੰ ਭੱਜ ਕੇ ਜਾਊ, ਕਿਹੜੇ ਪਾਸੇ ਨੂੰ ਭੱਜੂ? ਹਾਂਜੀ, ਸਾਈਡ ਆ ਗਿਆ, ਇੱਥੇ ਵੀ ਅਰਥ ਹੋਰ ਭੱਜ, ਹੋਰ ਭੱਜ ਲੈ। ਗੁਰਜੀਤ ਬਹੁਤ ਭੱਜਦਾ ਰਿਹਾ, ਉਹਨੇ 20-20 ਲਫ਼ਜ਼ ਲੈਂਦੇ, ਸਾਰਿਆਂ ਦੇ ਅਰਥ ਇੱਕੋ ਹੀ ਹੋਏ ਜੀ। ਕਿੰਨੀ ਗੱਲ ਸੀ, ਤਸੱਲੀ ਕਰਨੀ ਚੰਗੀ ਗੱਲ ਹੈ, ਵਧੀਆ ਗੱਲ ਹੈ। ਹੋਰ ਲੈ ਲੈ, ਕੁੰਟ ਕਿੱਥੇ ਹੈ, ਅਰਥ ਉਹੀ ਆਉਣਗੇ। ਹਾਂ, ਚਾਹੋ ਕੁੰਟ ਭਰਮਿਓ ਖਗ ਜਿਓ, ਦੇਖ ਲੈ ਇਨਕੇ ਸਮ ਰੂਪ ਨਾ ਨੇਕ ਨਿਹਾਰੇ। ਦੇਖ ਲੈ ਕੁੰਟ ਦੇ ਸ਼ਬਦ, ਉੱਥੇ ਕੁੰਡ ਦੇ ਅਰਥ ਇਹਨੂੰ ਕਿਵੇਂ ਬਦਲੇ? ਦਸਵੀਂ ਦੀ ਬਾਣੀ ਹੈ, ਕੁੰਡ ਦੇ ਅਰਥ ਕੋਈ ਜਾਣਗੇ? ਮੇਰੇ ਖੋਜੇ ਨੇ, ਮੇਰਾ ਖੋਜੇ ਤੇ ਮੈਂ ਨਹੀਂ ਬੋਲਿਆ। ਹੋਰ ਗੱਲ ਹੈ, ਸਾਰੇ ਹੀ ਉਹੀ ਆ ਰਹੇ ਜੀ। ਫਿਰ ਮੈਨੂੰ 50-60 ਸਾਲ ਹੋ ਨਹੀਂ ਲੱਗ ਗਏ ਕਿਤੇ, ਹੁਣ ਤਾਂ ਪਤਾ ਲੱਗ ਗਿਆ, ਤੁਹਾਨੂੰ ਵੀ ਲੱਗੇ ਹੋਣਾ। ਹਾਂਜੀ, ਲੱਗ ਗਿਆ ਜੀ। ਉਹ 30 ਸਾਲ ਦਾ ਮੈਨੂੰ ਬੋਲਦੇ ਨੂੰ ਹੋ ਗਏ, ਪਹਿਲੇ 30 ਸਾਲ ਲੱਗੇ ਨੇ ਖੋਜ ਤਾਂ। 30 ਸਾਲ ਦਾ ਤਾਂ ਮੈਂ ਤੁਹਾਨੂੰ ਦੱਸਦਾ ਵੀ ਹਾਂ, 1996 ਜਿਹੜੀ ਦਿਸ਼ਾ ਆਪਾਂ ਲਈ ਸੀ ਮੂਲ ਮੰਤਰ ਦੀ, ਰੱਦ ਹੋਈ ਨਹੀਂ ਜੀ? ਉਹ ਤਾਂ ਕਰਮਨ ਦੀ ਉਹੀ ਚੱਲ ਰਹੀ ਹੈ ਜੀ। ਫਿਰ ਬਾਬਾ ਜੀ, ਬਾਣੀ ਵਿੱਚ ਵੀ ਹੈ, ਆਦ ਬਾਣੀ ਚ, ਜਿਸ ਧਨ ਕੋ ਚਾਰ ਕੁੰਟ ਉੱਠਦਾ ਆਵੇ। ਇੱਕੋ ਹੀ ਅਰਥ ਹੈ ਭਾਈ ਸਾਰੇ ਹੀ, ਮੈਨੂੰ ਪਤਾ ਹੈ। ਹਾਂਜੀ, ਮੈਂ ਹੁਣ ਚਾਰੇ ਕੁੰਟਾਂ ਪਾਲੀਆਂ ਜੀ, ਜੇ ਧਨ ਕੋ ਚਾਰ ਕੁੰਟ ਉੱਠਦਾ ਆਵੇ, ਚਾਰੇ ਪਾਸੇ ਭੱਜਿਆ ਫਿਰਦਾ, ਉੱਥੇ ਕੁੰਡ ਦੇ ਅਰਥ ਕਿਵੇਂ ਬਦਲੇ ਤੁਸੀਂ? ਹੇਮਕੁੰਡ ਤੋਂ ਪਤਾ ਲੱਗਦਾ ਚੋਰਾਂ ਦਾ, ਹੇਮਕੁੰਡ ਬਣਾਤਾ ਜੀ, ਕੁੰਡ ਬਣਾਤਾ, ਡੱਡਾ ਬਣਾਤਾ ਚੱਕ ਕੇ। ਹੇਮਕੁੰਟ, ਹੇਮ ਬਾਬਾ ਜੀ ਉਹਨੇ ਬਰਫ ਨੂੰ, ਹਾਂ ਹਾਂ, ਬਰਫ ਦੀ ਦਿਸ਼ਾ, ਠੰਡ ਜਿੱਧਰ ਠੰਡਕ ਮਿਲਦੀ ਹੈ, ਜਿੱਧਰ ਮਨ ਨੂੰ ਜਿੱਧਰ ਸ਼ਾਂਤੀ ਮਿਲਦੀ ਹੈ, ਜਿੱਧਰ ਜਾਂ ਸੌਂ ਜਾਂਦਾ ਸ਼ਾਂਤ ਨਹੀਂ ਹੁੰਦਾ, ਕਿੱਥੇ ਜਾਂਦਾ ਜੀ? ਇਹ ਭਾਂਬੜ ਜਾ ਉੱਠਦਾ, ਉੱਤੇ ਨੂੰ ਉੱਠਦਾ, ਤਾਂ ਹੀ ਕਹਿੰਦੇ ਸਿਰ ਦਰਦ ਕਰਦਾ ਮੇਰਾ, ਮੈਂ ਟੈਨਸ਼ਨ ਚ ਆ ਜਾ। ਦਰਦ ਕਰੂਗਾ ਔਰ ਕਰੂਗਾ, ਟੈਨਸ਼ਨ ਉੱਥੇ ਹੀ ਹੋਰ ਕਿੱਥੇ ਹੋਊ? ਫਿਰ ਉਹਨੂੰ ਕੀ ਕਰਦੇ ਨੇ, ਬੇਹੋਸ਼ ਕਰਦੇ ਨੇ ਗੋਲੀ ਦੇ ਕੇ, ਉੱਥੋਂ ਲਾ ਲੈਂਦੇ ਥੱਲੇ, ਥੱਲੇ ਲਾ ਲੈਂਦੇ ਫਿਰ ਜੀ, ਫਿਰ ਹਿਰਦੇ ਹਿਰਦੇ ਚ ਆ ਜਾਂਦਾ, ਫਿਰ ਥੱਲੇ ਨੂੰ ਆ ਜਾਂਦਾ, ਉਹਦੇ ਸ਼ਾਂਤ ਹੋ ਜਾਂਦਾ। ਉੱਥੇ ਗੋਲੀ ਨਾਲ ਹੁੰਦਾ, ਇੱਥੇ ਆਪਣੇ ਆਪ ਨੂੰ ਕਰਨਾ। ਹਾਂ,